हेलो हाँ जी सत श्री अकाल जी सारिआं नूं पिंड पंजाब दे चैनल ते तुहाडा स्वागत है। ये हैगा जी करवा चौथ वाला दिन ते आपां ये करवा चौथ दा सैकेंड पार्ट तुहाडे नाल शेयर कर रहे हांगे। फस्ट पार्ट आपां शेयर कर चुके हां, जे तुसीं नहीं वेख्या तां वेख लिओ। लो जी टाइम दुपहर दा आपां तैयार हो के ते आपां अपने करूए भरांगे। जिहड़ा भी इहदे विच समान चाहीदा अनाज सब्जियां फल वगैरह जिहड़ा कुछ भी तुसीं रखणा है ना अपने हिसाब नाल रख लिओ जी। इस चीज़ नूं लै के अलग अलग पिंडां दा अलग अलग रवाज हुंदा हैगा, बस तुसीं चीज़ां की गिनती करके रख लियो। जिवें इहदे विच आपां चौल कणक मतलब कि तिना अनाज पा सकते हो, सब्जियां पा सकते हो, फल पा सकते हो अपने हिसाब के नाल। करूआं दे विच जिहड़ा सुच्चा पानी पाउणा हुंदा इस हिसाब के नाल तुसीं रख सकते हो। ठीक है लो जी आपां करूए भर लैने आ ते फिर आपां कहानी सुनन चलांगे तैयार होके ते आपां तुहानूं दिखाउणे आ भी किस तरह के साडे रीति रिवाज ने। ठीक है जी सूट देवे कॉटन का गर्म पा के पाने कॉटन भी ज्यादा पाँगी मम्मी। लो जी जो मम्मी ने सूट देना वो सूट कट दी कहानी सुनने तो बाद आके देवे। गर्मी च समा के पालू लवलीन दी कॉटन गर्मी जो मचती है गर्मी एक मंगी समाता से जो किसी का एक मसलीन का दुपट्टा दे जसी बस आई खान पीन हुंदा फल फ्रूट हुंदा टोकरी हुंदी है बनी हुई बनाई हुई। पहली सर्गी नूं अगला एक टूम लै जांदा ते कपड़े लै जांदा दो सूट सरकी गई नहीं सी एक भी नहीं रखा जसी ताए किन्ने रखे सी रानी ने फिर बर्त रखा नहीं तू बिना बर्त इन्होंने रखने मेरी दवाई चल गई फिर मुंडे का जसी तो देख ला जी कितनी घंट बनी बैठी है हेयर स्टाइल देख जसी आज मैं जी करके करा दे ਇੱਕ ਜਣੀ ਨੂੰ ਵਿਆਹ ਵੀ ਨਾਲ ਹੀ ਲੈ ਜੀ ਜਾਂਦੀਆਂ ਨੇ ਇਹਨਾਂ ਨੂੰ ਆਪਣਾ ਬਾਗ ਚਲੋ ਉਹਨੇ ਫੇਰ ਸਾਰ ਕਰਨ ਵਾਸਤੇ ਕਿ ਬਿਊਟੀ ਬਾਦਰ ਰੱਖੀਆਂ ਨੇ ਇਹਨਾਂ ਨੇ ਵਿਆਹ ਦੇਖਣੀ ਹੈ ਚਲੋ ਠੀਕ ਹੈ ਜੀ ਆਪਾਂ ਠਹਿਰ ਕੇ ਮਿਲਦੇ ਆ ਫਿਰ ਹੁਣ ਤੁਸੀਂ ਕਹ ਰਹੇ ਆ ਮੈਂ ਸੁਣਨ ਕਾ ਤੇਰੇ ਮੇਰੇ ਪਿਆਰ ਨੂੰ ਵੇ ਸੋਹਣਿਆ ਖੇਤੀਬਾੜੀ ਕਰ ਲੂੰਗੀ ਤੂੰ ਵੇ ਹੋਰ ਦੇ ਹੁਣ ਕਰਦੇ ਹੋ ਕਰ ਤੂੰ ਸਾਜ ਨਾ ਕਰ ਚਲੋ ਕੀ ਕਰਨਾ लो जी आप सारे तैयार व्यार होके खड़े हाँ तो आप कुछ क फोटो क्लिक कर लिए नाले रीलां बना दिए। ठीक है फिर गल बात कर दें थोड़े ना लवनवीर बना रीलां सोहनिया सोहनिया इधर करिए अच्छा लवी ने फुल दे जस्सी को लाइक नहीं हो सी गुलाब का फुल भी है इतनी सोहनी घंट लग रही है सोहनी लग रही है ना इतना भी नहीं है याद होगी मेरे तू क्या इन्हें पाप कर दिया एक पहला तोड़ता सी असें बथेरी
ਨਹੀਂ ਲਾਉਂਦੀ ਤੂੰ ਥੱਕ ਗਈ ਹੈ ਮੈਂ ਥੱਕ ਗਈ ਨਾ ਮੈਂ ਤਾਂ ਲਾਇਆ ਇਹਨੇ ਖੜਾ ਵੀ ਐਸੇ ਆਪ ਤੋੜ ਦੋ ਮੈਂ ਰੋਈ ਇੱਕ ਖਿੱਲਣ ਫੁੱਲਣ ਵਾਲੀ ਕੁਛ ਹੁੰਦਾਗਾ ਲੋ ਜੀ ਲੇਟ ਹੋ ਗਿਆ ਕਹਾਣੀ ਨੂੰ ਸਵਾ ਤਿੰਨ ਹੋ ਗਿਆ ਸੀ ਫੋਟੋਆਂ ਫੋਟੋ ਖਿੱਚ ਲਈਆਂ ਨੇ ਪੂਰੀਆਂ ਤੇ ਚਲੋ ਆਪਾਂ ਚੱਲਦੇ ਹਾਂ ਠੀਕ ਹੈ ਆ ਜਾ ਲਵੀ ਆ ਜਾ ਦਸੀ ਰਿਪਨ ਹੈਗਾ ਘਰੇ ਆ ਜਾ ਸਾਰੇ ਆ ਜਾ फोटो खिंचने सफाई भी कर देगा जी घर तेरे मैं पहली गल शीशे भी नहीं मैं बैठू जिहड़ा कहानी सुनने वालों का जोर हुंदा हुंदा जी दो तो लेके तीन बजे तक हुण आपां नूं वो भी घरे मिल जाणगे पंडतानी जी तू आया काफी ज्यादा इधरों मेरे बन्ने हुंदा नहीं सीसा बंद कर देखो पिछो जा पिछो जनता मंता ए जनता हेलो ए नहीं जनता गर्मी हुई पई है ओदे करके ना तू इंजे करके गर्मी हो गई मौसम गर्म पै पे कोई ना खुला रहन दे हवा जी आउंदी जड़ी है सावंद हो जाता है बंद सी ये बार जो पिछले करवा चौथ से उदो ना इतने अपने की जिला संगरूर सरस मेला लग्या होया सी लवी गई नहीं सी है ना तू सरस मेले ते असी सरस मेला देख के आए लवी ने इन्ना जोर लाया इहदी मम्मी कहिंदे पता नहीं घरे कोई सिलाई सलूई करनी है कोई सूट फिर साडे नाल पिंडों गए जी असी फिर लुधियाने दा सरस उत्ते लुधियाना संगरूर दा सरस मेला वेखा सी इतकी नहीं लग्या इधर होर जगह ते लग्या होया सी संगरूर च नहीं हैगा इतकी जी अपने नेड़े तेड़े होया आपां जावांगे समान बड़ा सोहना होंगे उ खाण पीन सारिया स्टेटा का होंगे बहुत वाइया होंगे सरसों का कंबैन आ गई मूरे असं लेट हो गए अज थोड़े जे मैं चल वधिया ना भीड़ जी लंघ जान दौ सत श्रीकाल मासी जी आया हो चंद्रमा चढ़ू अर्ग दो फिर कि रोटी खाओ कहनी फिर तो कहना भैन तो मर मिटू जो कहती हाँ भाई कि उदो तो भाई बहुत होंगे चल कहना भी ऐ करते चंद्री उन्हें भाई कंबली तारती धूनी लाती भाई नहीं कहना भैने चंद्रमा चढ़ के अर्घ दे भाई जो अर्घ दे के आई वो माँ ने पहला थाल दिता वो मखी दी तो कहने पुत धर दे दूजा दिता वो पाल दिता कहने पुत धर दे तीजा थाल दिता भाई राज के पुत का थाल वो कह लगे कहना भाई आ ला तेरा आ ला जाओ तो
ਰਾਜੇ ਦੇ ਪੁੱਤ ਦਾ ਸਾਰੇ ਸਿਰ ਚੱਕ ਕੇ ਆਪਦੇ ਗੋਡੇ ਕੀਤਾ। ਉਹ ਕਹਿਣ ਲੱਗੀ ਵੀ ਉਹੀ ਵੀਰਵਾਨ ਚ ਕੌਣ ਜਾਂਦਾ ਬਈ, ਉਹਦੇ ਮਤਾ ਜਾ ਕੇ ਇੱਕ ਸੰਤ ਆਇਆ, ਉਹਨਾਂ ਨੂੰ ਬੀਬੀ ਭਿਕਸ਼ਾ ਪਾ ਕੇ, ਬਾਬਾ ਮੇਰੇ ਤਾਂ ਕੁਛ ਨੀ ਹੈਗਾ, ਮੇਰੇ ਤਾਂ ਐਂ ਕਰਕੇ ਵੀ ਇਹੀ ਕਮਾਊਗਾ, ਇਹੀ ਆ ਬੈਠਾ ਹੈਗਾ। ਕਹਿੰਦਾ ਭਾਈ ਤੂੰ ਸੰਗਤ ਚ ਉਹਦੇ ਵਰਤ ਰੱਖੇ, ਪੂਰਾ ਵਰਤ ਰੱਖੇ, ਕਿਸੇ ਦੇ ਮਗਰ ਨਾ ਲੱਗੀ, ਕਹਿੰਦੇ ਚੰਗਾ ਉਹਦਾ ਵੀ ਵਰਤ ਰੱਖਿਆ ਪੂਰਾ। ਹੁਣ ਤਾਂ ਜਦੋਂ ਭਾਈ ਕਹਾਣੀ ਸੁਣਨ ਲੱਗੀ, ਸੰਗਤ ਮਾਤਾ ਆ ਗਈ, ਸੂਆ ਸੂਆ ਕਰਦਾ ਭਾਈਆਂ ਸਾਗ ਵਰਤਣੀ ਕਰਦਾ ਰਹਿ ਬਿਨ ਚੰਦ ਚੜ੍ਹੇ ਰੋਟੀ ਖਾਈ। ਉਹ ਕਹਿਣ ਲੱਗੇ ਵੀ ਮਤਲਬ ਭਾਈ ਉਹਦੇ ਪੈਰ ਨਾ ਛੱਡ। ਕਹਿੰਦੀ ਨਾ ਬਾਈ ਮੈਂ ਤਾਂ ਕੁਛ ਨਹੀਂ ਕਰਨ ਤੇ ਤੇਰੀ ਸੱਤਵੀਂ ਭੈਣ ਆਊਗੀ, ਤੇਰੀ ਸੱਤਵੀਂ ਭਾਈ ਉਹਦੇ ਤੋਂ ਸੱਤਵੀਂ ਜੇ ਤੂੰ ਪੈਰ ਹੀ ਨਾ ਛੱਡੀ, ਕਹਿ ਚੰਗਾ। ਹੁਣ ਤਾਂ ਭਾਈ ਸੱਤਵੀਂ ਆਈ, ਸੂਆ ਸੂਆ ਕਰਦਾ ਰਹਿ ਭਾਈਆਂ ਸਾਗ ਵਰਤਣੀ ਕਰਦਾ ਰਹਿ ਬਿਨ ਚੰਦ ਚੜ੍ਹੇ ਰੋਟੀ ਖਾਈ। ਉਹ ਕਹਿਣ ਲੱਗੇ ਭਾਈ ਮੈਂ ਤਾਂ ਕਹਿੰਦੀ ਉਹਦੇ ਪੈਰ ਹੀ ਨਾ ਛੱਡੇ ਭਾਈ ਉਹਨੇ। ਉਹ ਕਹਿੰਦੇ ਅੱਛਾ ਛੱਡ ਤਾਂ ਮੈਂ ਸੁਣੂੰਗਾ, ਇਹ ਤੀ ਛੱਡ ਲਈ ਮੈਂ ਸੱਜੀ ਦਿੱਤੀ ਦਾ ਦੇ ਕੇ ਭਾਈ ਕੀਰਾ ਰਾਜੇ ਦੇ ਪੁੱਤਰ ਸੋਨੀ ਚਿੱਟਾ ਦਿੱਤਾ। ਉਹ ਭਾਈ ਰਾਮ ਰਾਮ ਕਰਦਾ ਉੱਠ ਕਿਹਾ ਜੇ ਜੀ ਵੀ ਮਾਤਾ ਉਹਦੇ 'ਚ ਗੋਲੀ ਭਾਈ ਸਭ ਤੋਂ ਬੜੀ ਸੁਣੋ ਕਹਾਣੀ ਭਾਈ ਕੀ ਬਸ ਜੀ ਬਸ। ਮੈਂ ਤਾਂ ਨਿਰਜਲ ਰੱਖਦੀ ਹੁੰਦੀ ਆ, ਮੈਂ ਸ਼ਾਮ ਨੂੰ ਚੰਦਰਮਾ ਚੜ੍ਹੇ ਤੋਂ ਪਾਣੀ ਪੀਊਂਗੀ, ਉਨਾ ਟਾਈਮ ਨਿਰਜਲ। ਅੱਛਾ ਉਨਾ ਚਾਹ ਨਾ ਪਾਣੀ, ਬਸ ਕਹਾਣੀ ਸੁਣ ਲਈ। ਚੰਦਰਮਾ ਚੜ੍ਹ ਗਿਆ ਉਦੋਂ ਫਿਰ ਘਰ ਵਾਲੇ ਕੋਈ ਪਾਣੀ ਪੀ ਕੇ ਮਿੱਠਾ ਖਾ ਕੇ ਪਾਣੀ ਪੀ ਕੇ ਫਿਰ ਲਓ ਜੀ ਆਪਾਂ ਆ ਗਏ ਕਿਚਨ ਦੇ ਵਿੱਚ, ਸਬਜ਼ੀ ਕੱਟੀ ਕੁੱਟੀ ਤਾਂ ਪਈ ਹੈ, ਬਣਾ ਲਈਏ। ਠੀਕ ਹੈ, ਟਾਈਮ ਵੀ 5:15 ਦਾ ਹੋ ਗਿਆ। ਲਓ ਜੀ ਆਪਾਂ ਲਾ ਲਈਏ ਗੋਭੀ ਨੂੰ ਤੜਕੇ। ਮੈਂ ਸੂਤੀ ਦੁਪੱਟਾ ਲੈ ਲੈਣਾ ਜਿਹਦਾ ਕੱਖ ਹੈਗਾ ਮਗਰ। ਵਧੀਆ ਲੱਗੀ ਪਿੱਛੇ ਬਿਠਾ ਪਿੱਛੇ ਬਿਠਾ ਸੋ ਲੈਂਦੀ।
ਮੈਨੂੰ ਤਾਂ ਉਗਦੀ ਨਹੀਂ ਵਧੀਆ ਲੱਗਦੀ ਉਹ ਦਵਾ ਤਾਂ ਨਾਲੇ ਪੀਲੀ ਜੀ ਹੋ ਜਾਂਦੀ ਬੋ ਆ ਜਾ ਲੈ ਇਹ ਵਾਲੀ ਆ ਜਿਹੜਾ ਟਾਈਮ ਹੈ ਜੀ ਸ਼ਾਮ ਦੇ 7 ਵੱਜ ਗਏ ਨੇ ਚੰਦਰਪਾ ਤਾਂ ਨਿਕਲੂ ਸਾਡੇ ਤਾਂ ਅੱਜ ਇੰਨਾ ਜ਼ਿਆਦਾ ਧੂੰਆਂ ਹੈਗਾ ਤਾਰੇ ਵੀ ਨਹੀਂ ਦਿਸ ਰਹੇ ਵੀ ਤਾਰਾ ਨਿਕਲਿਆ ਕੋਈ ਇੰਨਾ ਬਾਰੇ ਦੇਖੀ ਆਪਾਂ ਧੂੰਆਂ ਵਾਲਾ ਜਿਹੜਾ ਪਿਆ ਲੱਗੀ ਕਿਵੇਂ ਤਾਰੂ ਹੈ ਤਾਰੇ ਤਾਰਾ ਦੇਖ ਕੇ ਰੋਟੀ ਖਾਊਗੀ ਤਾਰਾ ਵੀ ਨਹੀਂ ਦਿਸਦਾ ਚੰਦਰਮਾ ਤਾਂ ਦੇਖੀ ਜਾਓ ਜੋ ਦਿਸੂਗਾ 7 ਵੱਜ ਗਏ ਨੇ 7 ਮੈਂ ਬਿੰਦੂ ਬਾਅਦ ਘੜੀ ਦੇਖ ਲਿਆ 7 ਵੱਜ ਗਏ 5-7 ਮਿੰਟ ਉੱਪਰ ਦੀ ਹੋ ਗਈ ਮਾਸਟਰ ਜੀ ਦੇ ਬਾਣੀ ਬਾਹਰ ਨੇ ਜਿੰਦਾ ਤਾਂ ਲਾਇਆ ਗਿਰੀ ਇੱਕ ਲਾਈਟ ਆ ਲਾ ਦੇ ਕਾਹ ਵੇੜੇ ਚਾਨਣ ਹੋ ਜੂ ਸਾਡੇ ਨਾ ਜਿਹੜੀ ਮੇਨ ਵੱਡੀ ਲਾਈਟ ਹੈਗੀ ਉਹ ਫਿਊਜ਼ ਹੋ ਗਈ ਮਾਸਟਰ ਜੀ ਦਾ ਬਾਹਰ ਵਾਹੀ ਜਾਂਦੇ ਹੌਂਡੀ ਲਾ ਦਿਆ ਇਹ ਬੜੀ ਵੱਡੀ ਲਾਈਟ ਇਹ ਵੀ ਉਹੀ ਹੋ ਗਈ ਵਾਸੇ ਆਈ ਜਾਂਦੀ ਨੇ ਨੀਂਦ ਆਉਂਦੀ ਹੈ ਨੀਂਦ ਵੀ ਕੀ ਸੌਈਏ ਇੰਨੇ ਆਰ ਸ਼ਿੰਗਾਰ ਕਰਕੇ ਤਾਂ ਨੀਂਦ ਵੀ ਨਹੀਂ ਆਉਂਦੀ ਉਹ ਵੀ ਐਂ ਹੁੰਦਾ ਵੀ ਸਿੰਪਲ ਜੇ ਕੱਪੜਾ ਪਾਏ ਹੋਏ ਫੇਰ ਹੀ ਨੀਂਦ ਆਉਂਦੀ ਆ ਬਸ ਬੈਠੀ ਮੈਂ ਮੋਬਾਈਲ ਦੇਖ ਰਹੀ ਸੀ ਕਾਫੀ ਟਾਈਮ ਦੀ ਇਹ ਧਰਤਾ ਕਦੇ ਦੇਖ ਲਿਆ ਕਦੇ ਕੁਛ ਕਦੇ ਕੁਛ ਪਾਣੀ ਦੇਖਣਾ ਸੀ ਗਰਮ ਹੈਗਾ ਕਹਿੰਦਾ ਮਾਸਟਰ ਜੀ ਨਹਾਉਣਗੇ ਆ ਕੇ ਹੈਗਾ ਗੀਜਰ ਬੰਦ ਕਰਤੇ ਨੇ ਗੀਜਰ ਸਮਰਾਇਆ ਅੱਜ ਖਰਾਬ ਹੋਇਆ ਪਿਆ ਸੀ ਖਾ ਲਓ ਰੋਟੀ ਤੁਹਾਡਾ ਤਾਂ ਨਹੀਂ ਵਰਤਾ ਤੁਸੀਂ ਤਾਂ ਖਾ ਲਓ ਖਾ ਲਾ ਮਨਵੀਰ ਰੋਟੀ ਰੋਟੀ ਤੂੰ ਵੀ ਰਿਪਨ ਨੂੰ ਦੇ ਲੈ ਪਾ ਕੇ ਰਿਪਨ ਆ ਕੇ ਰੋਟੀ ਖਾ ਇੱਧਰ ਨੂੰ ਕਰ ਪੈਰ ਬੈਠੀ ਹਾਏ ਪੱਖਾ ਹੁਣ ਠੰਡ ਨਹੀਂ ਲੱਗਦੀ ਮੈਂ ਤਾਂ ਅੰਦਰ ਵੀ ਪੱਖਾ ਬੰਦ ਕਰਕੇ ਬੈਠੀ ਠੰਡ ਲੱਗਣ ਲੱਗ ਗਈ ਮੈਂ ਲਵੀ ਨੂੰ ਛੱਡਣ ਗਈ ਉਦੋਂ ਪਾਲਾ ਚੜ ਗਿਆ ਟਿੱਗੀ ਬਸ ਥੋੜ੍ਹਾ ਐਂ ਆ ਵੀ ਹੁਣ ਸੌਂ ਜਾਈਏ ਹਰੇਕ ਕਰਵਾ ਚੌਥ ਵਾਰੀ ਮੈਨੂੰ ਬਸ ਐਂ ਹੁੰਦਾ 7 ਵਜੇ ਮੈਂ ਸੌਂ ਜਾ ਹੁਣ ਉੱਠਾਂ ਚੁੱਪ ਕਰਕੇ ਚੇਂਜ ਕਰਾਂ ਮੂੰਹ ਹੱਥ ਧੋ ਕੇ ਸਵਾਰ ਕੇ ਨੀਂਦ ਚੁੱਪ ਕਰਕੇ ਸੌਂ ਜਾ ਕਿਸੇ ਨਾਲ ਗੱਲ ਨਾ ਕਰਾਂ ਕਾਹਦੀ ਆਵਾਜ਼ ਆ ਰਹੀ ਹੈ ਲਓ ਚੰਦਰਾ ਮੈਂ ਨਿਕਲਿਆ ਯਾਦ ਚੱਲ ਗਈ ਤੂੰ ਹੀ ਭੰਨਿਆ ਸੀ ਅੰਦਰ ਵਾਜਾਂ ਨੇ ਬਹੁਤ ਇੰਤਜ਼ਾਰ ਕਰਵਾਇਆ ਇਹ ਤਾਂ ਨੀਰਾ ਪ੍ਰਭ ਲਾਲ ਲਾਲ ਪੂਰਾ ਦਿੱਤਾ ਉਧਰ ਲੂ ਕੇ ਜਾ ਜਾਮਰੋ ਦੇ ਉਹਦੀ ਖੋਲਿਆ ਖੁੱਲੀ ਨਹੀਂ ਨਿਕਲਿਆ ਨਿਕਲਿਆ ਕੀ ਕਰਿਆ ਤਾ
ਲਿਆ ਮਨਵੀਰ ਪਾਣੀ ਇੱਥੇ ਮੈਂ ਪਹਿਲਾਂ ਨਾ ਉਹ ਪਿਆ ਕਰੂਆ ਪਿਛਲੇ ਸਾਲ राम आ गया पानी पी के नहीं है तेल लगी पी होर भी पीना अद्धे लीटर तो मैं ज्यादा पानी पी ਨਾ ਇੰਨਾ ਨਾ ਬਿਓ ਫਿਰ ਉਹ ਆ ਰੋਟੀ ਕਿਵੇਂ ਖਾਂਦੇ ਰੋਟੀ ਭੁੱਖੀ ਨਹੀਂ ਹੈਗੀ ਬਸ ਪਾਣੀ ਨੂੰ ਜੀ ਕਰਦਾ ਪਾਣੀ ਪੀ ਚੱਲੀਏ ਪਾਣੀ ਪੀ ਚੱਲੀਏ ਚਲੋ ਜੀ ਕਰਵਾ ਚੌਥ ਦਾ ਤਿਹਾੜ ਆ ਜਿਹੜਾ ਸੈਲੀਬ੍ਰੇਟ ਹੋ ਗਿਆ ਤੇ ਆਪਾਂ ਵੈਲਮ ਕਰਦੇ ਆ ਕੱਪੜੇ ਉੱਪੜੇ ਚੇਂਜ ਕਰਦੇ ਆ ਤੇ ਰੋਟੀ ਖਾਂਦੇ ਆਗੇ ਲਿਓ ਮੇਰਾ ਗਿਫਟ ਮੱਕੇ ਦਾਣੇ ਦੋ ਲੈ ਗਿਫਟ ਦਿਓ ਮੇਰਾ ਵਰਤਾਂ ਤੋਂ ਬਾਅਦ ਜਿਹੜਾ ਮਿਲਦਾ ਹੁੰਦਾ ਲੈ ਤੂੰ ਮੱਕੀ ਕਰਾਉਣਾ ਸਵੇਰ ਦੀ ਮੈਂ ਭੁੱਖੀ ਤੇ ਬੈਠੀ ਹੁਣ ਗਿਫਟ ਤਾਂ ਬਣਦਾ ਹੈਗਾ ਦਿਓ ਦੇ ਦਾ ਤੇ ਦਾਣੇ ਹੋਰ चलो ठीक है जी आप जड़े ब्लॉग का एंड इतनी करते हैं कल फिर नवे ब्लॉग के नाल मिलते हैं ठीक है वाहिगुरु की अरदास करते हैं भी परमात्मा थानू चढ़ती कला में रखे तो हमेशा हंसते बसते रखे ठीक है जी फिर कल नवे ब्लॉग मिलते हैं तब तक दे सत श्री अकाल बाय रोटियां खाइए।